ਜ਼ਿਲ੍ਹਾ ਮੋਰਿੰਡਾ ਦਾ ਹੈ ਜਿੱਥੇ ਪੰਚਾਇਤ ਸੰਮਤੀ ਬਲਾਕ ਮੋਰਿੰਡਾ ਵਿਖੇ ਅਮਰਦੀਪ ਸਿੰਘ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਮੋਰਿੰਡਾ ਦੀ ਅਗਵਾਈ ਵਿੱਚ ਰੋਸ ਧਰਨਾ ਲਗਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਮਾਨਸਾ ਵਿਖੇ ਮੌਜੂਦਾ ADC ਵਿਕਾਸ ਗੁਰਮੀਤ ਸਿੰਘ ਸਿੱਧੂ ਨੂੰ ਉਹਨਾਂ ਦੇ ਦਫ਼ਤਰ ਵਿੱਚ ਕਰੀਬ 1.5 ਘੰਟਾ ਬੰਦੀ ਬਣਾ ਕੇ ਰੱਖਿਆ ਗਿਆ ਤੇ ਉਹਨਾਂ ਨਾਲ ਬਦਸਲੂਕੀ ਕੀਤੀ ਗਈ, ਜਿਸ ਤੋਂ ਬਾਅਦ ਪੰਚਾਇਤ ਵਿਕਾਸ ਅਧਿਕਾਰੀਆਂ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਮਾਨਸਾ ਵਿਖੇ ADC ਨੂੰ ਬੰਦੀ ਬਣਾ ਕੇ ਰੱਖਣ ਵਾਲਿਆਂ ਦੇ ਖਿਲਾਫ ਸਖ਼ਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ। ਇਸ ਬਾਰੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੇ ਕਰਦੇ ਹੋਏ ਵਿਕਾਸ ਅਧਿਕਾਰੀਆਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਹ ਧਰਨਾ ਪੰਜਾਬ ਪੱਧਰ ਤੇ ਕੀਤਾ ਜਾਵੇਗਾ। ਇਹ ਧਰਨਾ ਲਾ ਰਹੇ ਹਾਂ ਕਿ ADC ਮਾਨਸਾ ਨੂੰ ਜਿਹੜਾ ਬੰਦੀ ਬਣਾਇਆ ਗਿਆ ਕੁਛ ਲੋਕਾਂ ਦੇ ਵੱਲੋਂ ਤੇ ਉਹਦੇ ਨਾਲ ਜ਼ਿਆਦਤੀ ਕੀਤੀ ਗਈ। ਇਹ ਧਰਨਾ ਅਸੀਂ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਉਹਨਾਂ ਦੇ ਵਿਰੋਧ ਚਲਾ ਰਹੇ ਹਾਂ ਕਿ ਮੁਲਾਜ਼ਮਾਂ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਆ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਜਿਵੇਂ ਮਨਰੇਗਾ ਯੂਨੀਅਨ, ਪੰਚਾਇਤ ਸੰਮਤੀ ਯੂਨੀਅਨ ਅਤੇ ਟੈਕਨੀਕਲ ਯੂਨੀਅਨ, ਸਾਰੀਆਂ ਯੂਨੀਅਨ ਜਿਹੜੀਆਂ ਹੈਗੀਆਂ ਨੇ ਸਹਿਯੋਗ ਦੇ ਰਹੀਆਂ। ਇਹਦੇ GTT ਯੂਨੀਅਨ ਵੀ ਸਹਿਯੋਗ ਦੇ ਰਹੀ ਆ। ਅਸੀਂ ਸਾਰੇ ਇਹੀ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕਾਂ ਨੇ ADC ਸਾਹਿਬ ਦੇ ਖਿਲਾਫ ਇਸ ਤਰ੍ਹਾਂ ਦੀ ਜ਼ਿਆਦਤੀ ਕੀਤੀ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਇਹੋ ਸਾਡੀ ਜਿਹੜੀ ਮੰਗ। ਕੀ ਦੋਸ਼ੀ ਅਜੇ ਤੱਕ ਫੜੇ ਨਹੀਂ, ਕੋਈ ਕਾਰਵਾਈ ਹੋਈ? ਹਾਲੇ ਤੱਕ ਤਾਂ ਕਿਸੇ ਦੋਸ਼ੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਅਤੇ ਇਸੇ ਸੰਬੰਧ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਅੱਜ ਦਾ ਧਰਨਾ ਲਾਇਆ, ਕੱਲ੍ਹ ਇਹ ਜ਼ਿਲ੍ਹਾ ਪੱਧਰ 'ਤੇ ਧਰਨਾ ਲੱਗੂਗਾ। ਇਸ ਤੋਂ ਬਾਅਦ ਸਟੇਟ ਲੈਵਲ ਦਾ ਜਿਹੜਾ ਹੈਗਾ ਉਹ ਧਰਨਾ ਸ਼ੁੱਕਰਵਾਰ ਨੂੰ ਮਾਨਸਾ 'ਚ ਲੱਗੇਗਾ। ਜਦੋਂ ਤੱਕ ਦੋਸ਼ੀ ਪੜੇ ਨੇ ਜਾਰੀ ਰਹੇਗਾ ਜਦੋਂ ਤੱਕ। ਜੋ ਸਟੇਟ ਕਮੇਟੀ ਦੀ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਬਣੀ ਹੈ, ਜਿਸ ਤਰ੍ਹਾਂ ਵੀ ਉਹ ਅੱਗੇ ਕੋਈ ਰੂਪ ਰੇਖਾ ਜਿਹੜੀ ਆ ਉਹ ਦਊਗੀ, ਉਸ ਹਿਸਾਬ ਨਾਲ ਅਸੀਂ ਇਹਨਾਂ ਦਾ ਜਿਹੜਾ ਹਮਾਇਤ ਕਰਾਂਗੇ। ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ? ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਜਿਹੜਾ ਹੈਗਾ ਧਰਨਾ ਰਹੇਗਾ। ਬਲਾਕ ਮੋਰਿੰਡਾ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਹ ਮਾਨਸਾ ਵਿਖੇ ਮਾਨਯੋਗ ADC ਸਾਹਿਬ ਨਾਲ ਜਿਹੜੀ ਵਧੀਕੀ ਹੋਈ ਹੈ ਉਹਦੇ ਸੰਬੰਧ 'ਚ BDO ਸਾਹਿਬ ਦੀ ਰਹਿਨਮਾਈ ਹੇਠ ਬੈਠੇ ਹਾਂ ਅਸੀਂ ਧਰਨੇ 'ਤੇ। ਅਤੇ ਸਾਡੀ ਮੰਗ ਹੈ ਵੀ ਜਿਸ ਬੰਦੇ ਵੱਲੋਂ ਵੀ ਇਹ ਕੀਤਾ ਗਿਆ, ਘਿਨੌਣੀ ਹਰਕਤ ਕੀਤੀ ਗਈ ਹੈ, ਉਹਦੇ ਖਿਲਾਫ਼ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਜੇਕਰ ਅੱਜ ਦੇ ਸਮੇਂ ਵਿੱਚ ਉੱਚ ਅਧਿਕਾਰੀ ਜਿਹੜੇ ਕਿ ਕਿਤੇ ਆਪਣਾ ਅਹੁਦਾ ਰੁਤਬਾ ਰੱਖਦੇ ਹੈ ਉਹ ਸੇਫ ਨਹੀਂ ਹੈਗੇ, ਜਿਹੜੇ ਫੀਲਡ ਵਿੱਚ ਤੁਰੇ ਫਿਰਦੇ ਹੈ, ਤਾਂ ਉਹਨਾਂ ਨਾਲ ਕੀ ਵਾਪਰ ਸਕਦਾ? ਕੁਛ ਦਿਨ ਪਹਿਲਾਂ ਖੇੜੇ ਬਲਾਕ ਵਿੱਚ ਵੀ ਸਾਡੇ 2-3 ਮੁਲਾਜ਼ਮਾਂ ਨੂੰ ਬੰਦੀ ਬਣਾਇਆ ਗਿਆ ਸੀਗਾ। ਅਤੇ ਅਸੀਂ ਤਾਂ ਇਹੀ ਪੂਰੀ ਜ਼ੋਰ ਮੰਗ ਕਰਦੇ ਹਾਂ ਕਿ ਜੋ ਇਹੋ ਜਿਹੀ ਘਿਨੌਣੀ ਹਰਕਤਾਂ ਕਰਦੇ ਹਾਂ ਸਰਕਾਰ ਦੇ ਖਿਲਾਫ਼, ਉਹਨਾਂ ਦੇ ਬਣ ਦੇ ਖਿਲਾਫ਼ ਕਾਰਵਾਈ ਕੀਤੀ ਜਾਵੇ। ਇਹ ਧਰਨਾ ਕਦੋਂ ਤੱਕ ਜਾਰੀ ਰਹੇ? ਇਹ ਧਰਨਾ ਜਦੋਂ ਤੱਕ ਸਟੇਟ ਕਮੇਟੀ ਦਾ ਹੁਕਮ ਹੈ ਉਦੋਂ ਤੱਕ ਜਾਰੀ ਰਹੇਗਾ। ਜੋ ਵੀ ਸਟੇਟ ਕਮੇਟੀ ਦਾ ਫੈਸਲਾ ਹੋਊਗਾ ਅਸੀਂ ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ।